नेक काम जो दिल विच तारो उस लई कदे ना हिम्मत हारो जो हिम्मत दा पल्ला फड़दे 29 दीने पौड़ी चढ़दे। सत श्री अकाल सारिਆਂ ਨੂੰ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਹੌਸਲਾ ਤੇ ਇਲਾਜ ਦੇ ਵਿੱਚ। ਕੀ ਤੁਸੀਂ ਜਾਣਦੇ ਹੋ ਦੁਨੀਆ ਵਿੱਚ ਖੰਘ ਸਭ ਤੋਂ ਆਮ ਸਮੱਸਿਆ ਹੈ ਜਿਸ ਕਰਕੇ ਲੋਕ ਡਾਕਟਰਾਂ ਕੋਲ ਜਾਂਦੇ ਹਨ, ਪਰ ਹਰ ਵਾਰ ਦਵਾਈਆਂ ਲੈਣ ਦੀ ਲੋੜ ਨਹੀਂ ਹੁੰਦੀ। ਘਰ ਵਿੱਚ ਹੀ ਕੁਝ ਆਸਾਨ ਨੁਸਖੇ ਹਨ ਜੋ ਸਾਨੂੰ ਰਾਹਤ ਦੇ ਸਕਦੇ ਹਨ। ਚਲੋ ਦੇਰੀ ਨਾ ਕਰਦੇ ਹੋਏ ਵੀਡੀਓ ਸਟਾਰਟ ਕਰਦੇ ਹਾਂ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇਹੋ ਹੀ ਕਹਿਣਾ ਚਾਹਾਂਗੀ, ਜੇ ਤੁਸੀਂ ਸਾਡੇ ਚੈਨਲ 'ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਕਰਕੇ ਜ਼ਰੂਰ ਜਾਇਓ ਤਾਂ ਕਿ ਸਾਡੀ ਆਉਣ ਵਾਲੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਅਸੀਂ 0 ਤੋਂ ਸਟਾਰਟ ਕੀਤਾ ਸੀ, ਅਸੀਂ 31 'ਤੇ ਪਹੁੰਚ ਚੁੱਕੇ ਹਾਂ। ਚਲੋ ਸ਼ੁਰੂ ਕਰੀਏ। ਨੰਬਰ 1, ਸ਼ਹਿਦ ਅਤੇ ਪਾਣੀ। 1 ਚਮਚ ਸ਼ਹਿਦ ਨੂੰ ਗੁਨਗੁਨੇ ਪਾਣੀ ਵਿੱਚ ਮਿਲਾ ਕੇ ਪੀਓ, ਇਹ ਗਲੇ ਨੂੰ ਰਿਲੀਫ ਕਰਦਾ। ਨੰਬਰ 2, ਅਦਰਕ ਦੀ ਚਾਹ। ਚਾਹ ਬਣਾਉਂਦੇ ਸਮੇਂ ਉਸ ਵਿੱਚ ਛੋਟਾ ਪੀਸ ਅਦਰਕ ਦਾ ਪਾ ਦਿਓ ਅਤੇ ਉਸਦੀ ਚਾਹ ਬਣਾ ਲਓ। ਅਦਰਕ ਵਾਲੀ ਚਾਹ ਤੁਹਾਨੂੰ ਖੰਘ ਤੋਂ 100% ਰਿਲੀਫ ਦੇਵੇਗੀ। ਨੰਬਰ 3, ਹਲਦੀ ਵਾਲਾ ਦੁੱਧ ਯਾਨੀ ਗੋਲਡਨ ਮਿਲਕ। ਤੁਹਾਨੂੰ ਪਤਾ ਹੈ ਕਿ ਅੰਗਰੇਜ਼ ਗੋਲਡਨ ਮਿਲਕ ਕਹਿ ਕੇ ਸਾਨੂੰ ਹਲਦੀ ਵਾਲਾ ਦੁੱਧ ਹਜ਼ਾਰਾਂ ਰੁਪਇਆਂ ਦਾ ਦਿੰਦੇ ਹਨ, ਪਰ ਸਾਡੇ ਪੰਜਾਬ ਵਿੱਚ ਹੀ ਲੋਕ ਪੀਂਦੇ ਹਨ। ਸਾਨੂੰ ਇਹ ਹਫ਼ਤੇ ਕੁ ਬਾਅਦ ਪੀਣਾ ਚਾਹੀਦਾ ਹੈ ਅਤੇ ਖਾਸ ਕਰਕੇ ਇਹ ਖੰਘ 'ਤੇ ਬਹੁਤ ਇਫੈਕਟਿਵ ਹੈ। ਇਹ ਗਲੇ ਦੀ ਇਨਫੈਕਸ਼ਨ ਨੂੰ ਕੱਢ ਦਿੰਦਾ ਹੈ। ਹਲਦੀ ਵਾਲਾ ਦੁੱਧ ਵੀ ਤੁਹਾਨੂੰ 100% ਰਿਲੀਫ ਦੇਵੇਗਾ। ਨੰਬਰ 4, ਨਮਕ ਵਾਲੇ ਲੂਣ ਵਾਲੇ ਪਾਣੀ ਨਾਲ ਗਰਾਰੇ। ਗੁਨਗੁਨੇ ਪਾਣੀ ਵਿੱਚ ਨਮਕ ਪਾ ਕੇ, ਕਾਲਾ ਨਮਕ ਪਾ ਕੇ ਗਰਾਰੇ ਕਰੋ, ਤੁਹਾਨੂੰ ਕਾਫੀ ਆਰਾਮ ਮਿਲੇਗਾ। ਨੰਬਰ 5 ਅਤੇ ਆਖਰੀ, ਭਾਫ਼ ਲੈਣਾ। ਭਾਫ਼ ਇੱਕ ਕਾਮਨ ਮੈਥਡ ਹੈ ਜੋ ਅਸੀਂ ਵਰਤਦੇ ਹਾਂ। ਜਦੋਂ ਸਾਨੂੰ ਕੋਲਡ ਹੁੰਦਾ ਹੈ ਤਾਂ ਅਸੀਂ ਭਾਫ਼ ਲੈਂਦੇ ਹਾਂ ਅਤੇ ਜਾਂ